Category 2, family and home life. Let's move on to words we use at home, with parents, siblings, and family. Mother, ਮਾਂ, ਮਾਂ, ਮਾਂ ਰਸੋਈ ਵਿੱਚ ਆ, ਮਾਂ ਰਸੋਈ ਵਿੱਚ ਆ. Father, ਪਿਓ, ਪਿਓ, ਪਿਓ ਘਰ ਆ, ਪਿਓ ਘਰ ਆ. Parents, ਮਾਂ ਬਾਪ, ਮਾਂ ਬਾਪ, ਮਾਂ ਬਾਪ ਠੀਕ ਆ, ਮਾਂ ਬਾਪ ਠੀਕ ਆ. Child, ਬੱਚਾ, ਬੱਚਾ, ਬੱਚਾ ਖੇਡਦਾ ਆ, ਬੱਚਾ ਖੇਡਦਾ ਆ. Brother, ਭਾਜੀ, ਭਾਜੀ, ਭਾਜੀ ਕੰਮ ਤੇ ਆ, ਭਾਜੀ ਕੰਮ ਤੇ ਆ. Sister, ਭੈਣ ਜੀ, ਭੈਣ ਜੀ, ਭੈਣ ਜੀ ਕਮਰੇ ਵਿੱਚ ਆ, ਭੈਣ ਜੀ ਕਮਰੇ ਵਿੱਚ ਆ. Family, ਟੱਬਰ, ਟੱਬਰ, ਟੱਬਰ ਠੀਕ ਆ, ਟੱਬਰ ਠੀਕ ਆ. Room, ਕਮਰਾ, ਕਮਰਾ, ਕਮਰਾ ਸਾਫ਼ ਕਰੋ, ਕਮਰਾ ਸਾਫ਼ ਕਰੋ. Kitchen, ਰਸੋਈ, ਰਸੋਈ, ਰਸੋਈ ਵਿੱਚ ਖਾਣਾ ਬਣਦਾ ਆ, ਰਸੋਈ ਵਿੱਚ ਖਾਣਾ ਬਣਦਾ ਆ. Housework, ਘਰ ਦਾ ਕੰਮ, ਘਰ ਦਾ ਕੰਮ, ਘਰ ਦਾ ਕੰਮ ਬਹੁਤ ਜ਼ਰੂਰੀ ਆ, ਘਰ ਦਾ ਕੰਮ ਬਹੁਤ ਜ਼ਰੂਰੀ ਆ.